ਇਸ ਗੰਭੀਰ ਮੁੱਦੇ ਦੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇੱਥੇ ਪਹੁੰਚਣਾ ਬਹੁਤ ਅਹਿਮੀਅਤ ਰੱਖਦਾ ਹੈ। ਸੁਨੇਹੇ ਤਾਂ ਸ਼ਾਇਦ ਗੁਰਪ੍ਰੀਤ ਨੇ 400-500 ਬੰਦੇ ਨੂੰ ਭੇਜਿਆ ਹੋਣਾ ਘੱਟੋ ਘੱਟ, ਮੈਨੂੰ ਪਤਾ, ਪਰ ਸੋਚਦਾ ਜੋ ਹੈ ਉਹੀ ਅੱਗੇ ਵੱਧਦਾ, ਉਹੀ ਅੱਗੇ ਆਉਂਦਾ। ਅਫਸੋਸ ਹੈ ਉਸ ਮੁਲਕ ਨੂੰ ਮੁਲਕ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ ਜਿਹਦੀਆਂ ਅਸੀਂ ਗੱਲਾਂ ਕਰਦੇ ਹਾਂ। ਆਪਦੇ ਆਪ 'ਤੇ ਵੀ ਸ਼ਰਮ ਆਉਂਦੀ ਹੈ ਵੀ ਅਸੀਂ ਉੱਥੋਂ ਭਗੌੜੇ ਹੋ ਕੇ ਇੱਥੇ ਆ ਕੇ ਬੈਠ ਗਏ, ਲੁੱਕ ਕੇ ਬੈਠ ਗਏ ਹਾਂ, ਇਸ ਗੱਲ 'ਤੇ ਵੀ ਸ਼ਰਮ ਆਉਂਦੀ ਹੈ। ਪਰ ਇਸ ਗੱਲ ਦੇ ਬਾਵਜੂਦ ਵੀ ਸਾਨੂੰ ਉੱਥੇ ਵਾਪਰਦੀ ਹਰ ਘਟਨਾ, ਹਰ ਜ਼ੁਲਮ ਦੇ ਨਾਲ ਅਸੀਂ ਤੜਫ ਉੱਠਦੇ ਹਾਂ। ਅਸੀਂ ਭੱਜੇ ਆਉਂਦੇ ਹਾਂ ਇੱਕ ਸੁਨੇਹੇ 'ਤੇ, ਇਕੱਠੇ ਹੁੰਦੇ ਹਾਂ, ਜ਼ੁਲਮ ਜਿਨ੍ਹਾਂ 'ਤੇ ਹੋ ਰਿਹਾ ਉਹਨਾਂ ਦੇ ਨਾਲ ਹਾਦਾ ਨਾਰਾ ਮਾਰਦੇ ਹਾਂ ਅਤੇ ਜ਼ੁਲਮ ਕਰਨ ਵਾਲਿਆਂ ਦੇ ਨਿਖੇਧੀ ਕਰਦੇ ਹਾਂ। ਚਲੋ ਅਸੀਂ ਇਸ ਗੱਲ ਨਾਲ ਇੰਨੇ ਕੁ ਸੰਤੁਸ਼ਟ ਹੋ ਜਾਂਦੇ ਹਾਂ ਵੀ ਅਸੀਂ ਉਹਨਾਂ 'ਚੋਂ ਨਹੀਂ ਜਿਹੜੇ ਤਮਾਸ਼ਬੀਨ ਨੇ, ਘੱਟੋ ਘੱਟ ਅਸੀਂ ਉਹਨਾਂ 'ਚੋਂ ਤਾਂ ਹਾਂ ਜਿਹੜੇ ਇਸ ਗੱਲ ਨੂੰ ਸੁਣਦੇ ਹਾਂ ਅਤੇ ਸਮਝਦੇ ਹਾਂ। ਮੈਂ ਸਮਝਦਾ ਕਿ ਅੱਜ ਦੇ ਜਿਹੜੇ ਹਾਲਾਤ ਨੇ ਹਿੰਦੁਸਤਾਨ ਦੇ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਮੁੜ ਤੋਂ ਲੈ ਕੇ ਅਖੀਰ ਤੱਕ ਜਿਹੜੀ ਗੱਲ ਕੀਤੀ ਹੈ ਉਹ ਤਸਵੀਰ ਬੜੀ ਸਾਫ਼ ਹੈ। ਨੋਟਬੰਦੀ ਦੇ ਨਾਂ 'ਤੇ ਜੋ ਕੁਛ ਬੋਲਿਆ ਗਿਆ, ਜੋ ਕੁਛ ਕਿਹਾ ਗਿਆ, ਮੈਂ ਉਸਨੂੰ ਬਕਵਾਸ ਸ਼ਬਦ ਦਾ ਨਾਂ ਦੇਣਾ ਗੁਰੇਜ਼ ਨਹੀਂ ਕਰਾਂਗਾ। ਲੇਕਿਨ ਜਿੰਨਾ ਪੈਸਾ ਪਿਆ ਸੀ ਸਾਰਾ ਸਵਿਟਜ਼ਰਲੈਂਡ ਸਵਿਸ ਬੈਂਕ ਵਿੱਚ ਦਾਰਾ ਚਲਾ ਗਿਆ, 50% ਜਿਹੜੀ ਉਹਦੀ ਹੈ ਉੱਥੇ ਬੜੋਤਰੀ ਹੋ ਗਈ ਉਸ ਪੈਸੇ ਦੀ, ਜਿਹੜਾ ਕਹਿੰਦੇ ਸੀ ਕਿ ਲਿਆ ਕੇ ਤੁਹਾਡੇ ਖਾਤਿਆਂ 'ਚ ਜਮ੍ਹਾਂ ਕਰਾ ਦੇਣਾ 15-15 ਲੱਖ ਰੁਪਇਆ। ਇਸ ਕਿਸਮ ਦੇ ਝੂਠ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਬੋਲੇ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਹਿਸਟਰੀ ਨੂੰ ਤਰੋੜ ਮਰੋੜ ਕੇ ਜੋ ਦਿਲ 'ਚ ਆਵੇ ਉਹ ਕਵੇ ਅਤੇ ਉਹਨੂੰ ਕੋਈ ਸਵਾਲ ਵੀ ਨਾ ਕਰੇ, ਚਾਹੇ ਕੋਈ ਹਿਸਟੋਰੀਅਨ ਅਤੇ ਚਾਹੇ ਕੋਈ ਪੋਲੀਟੀਸ਼ੀਅਨ ਉਹਨੂੰ ਇਹ ਪੁੱਛੇ ਹੀ ਨਾ ਵੀ ਮੋਦੀ ਸਾਹਿਬ ਤੁਸੀਂ ਸਟੇਜ 'ਤੇ ਕੀ ਕਹਿ ਰਹੇ ਸੀ, ਤਾਂ ਇਹ ਗੱਲ ਸਪਸ਼ਟ ਸਮਝ ਪੈਂਦੀ ਹੈ ਕਿ ਜਿਹੜੀ ਐਮਰਜੈਂਸੀ ਦੀ ਗੱਲ ਕੀਤੀ ਗਈ ਹੈ, ਐਮਰਜੈਂਸੀ ਨਹੀਂ, ਸਿੱਧੀ ਡਿਕਟੇਟਰਸ਼ਿਪ RSS ਦੀ ਇਸ ਵਕਤ ਜਿਹੜੀ ਆ ਉੱਥੇ ਲਾਗੂ ਹੋ ਚੁੱਕੀ ਹੈ।